ਸੀਗੇ ਲੇਕਿਨ ਉਹ ਮਸੀਹ ਨਹੀਂ ਹੁੰਦੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਨਹੀਂ ਜਾਣਦੇ ਕਿ ਅਗਰ ਅਸੀਂ ਜੰਨਤ 'ਚ ਜਾਣਾ ਚਾਹੁੰਦੇ ਹਾਂ ਤਾਂ ਸਾਨੂੰ ਆਪਣੀ ਜ਼ਿੰਦਗੀ ਪੂਰੇ ਤਰੀਕੇ ਨਾਲ ਯਿਸੂ ਮਸੀਹ ਨੂੰ ਦੇਣੀ ਪੈਣੀ ਹੈ I was a big sinner and I have called to God. I have everything it gives not to God. So many poorness in the world and praise God, He helped not. And in the year 2011, I have feel where I have said, God, come in my life, forgive my sin and please help me. In this moment, I have been so much shame. Because God stand, I have not see, but I have so much feel blame, but a moment later I have so much love and peace in me, and I know my sins are forgiven. ਜਦੋਂ ਮੈਂ 2011 ਦੇ ਵਿੱਚ ਯਿਸੂ ਮਸੀਹ ਨੂੰ ਕਬੂਲ ਕੀਤਾ ਤੇ ਉਸ ਤੋਂ ਪਹਿਲੇ ਮੈਂ ਬਹੁਤ ਵੱਡਾ ਗੁਨਾਹਗਾਰ ਸੀ ਲੇਕਿਨ ਯਿਸੂ ਮਸੀਹ ਨੇ ਜਦੋਂ ਮੈਨੂੰ ਫੜਿਆ ਤੇ ਉਹਨੇ ਮੈਨੂੰ ਇੱਕ ਵਾਰ ਝੰਜੋਲਿਆ ਤੇ ਝੰਜੋਲਣ ਤੋਂ ਬਾਅਦ ਉਹਨੇ ਮੇਰੇ ਅੰਦਰ ਇੱਕ ਸ਼ਰਮ ਮੈਨੂੰ ਮਹਿਸੂਸ ਕਰਾਈ ਕਿ ਮੈਂ ਬਹੁਤ ਵੱਡਾ ਗੁਨਾਹਗਾਰ ਹਾਂ ਫਿਰ ਮੈਂ ਉਸ ਤੋਂ ਥੋੜ੍ਹੀ ਦੇਰ ਬਾਅਦ ਆਪਣੇ ਅੰਦਰ ਇੱਕ ਅਮਨ ਪੈਦਾ ਅਮਨ ਮਹਿਸੂਸ ਕੀਤਾ ਜਦੋਂ ਮੇਰੇ ਅੰਦਰ ਅਮਨ ਹੋਇਆ ਤੇ ਉਸ ਤੋਂ ਬਾਅਦ ਖੁਦਾ ਨੇ ਮੈਨੂੰ ਦੱਸਿਆ ਕਿ ਪੂਰੀ ਦੁਨੀਆ 'ਚ ਬਹੁਤ ਸਾਰੀ ਗੁਰਬਤ ਹੈ ਲੇਕਿਨ ਮੈਂ ਆਪਣੇ ਬੰਦਿਆਂ ਨੂੰ ਜਿਹੜਾ ਵਾ ਬਰਕਤ ਦੇਣਾ ਵਾ ਨੋਟ ਵਨ ਰਿਲੀਜਨ ਸੇਵ ਯੂ ਫਰ ਦ ਹੈਵਨ ਨੋਟ ਕ੍ਰਿਸਚਨ Not other religion, no one religion, only Jesus Christ. He is the Messiah. And what I say,